जय साईं जी दी, जय बाबा मुराद शावली जी। रब एक जय साईं जी। 786 एस ए ऑफिशियल चैनल दे नाल जुड़ी हुई हर एक नेक रूह नूं सलाम है, निघा स्वागत है। जे चैनल ते पहली बार आए हैं तो चैनल नूं सबसक्राइब करो, बैल आइकन नूं जरूर दबाओ ताकि तुहानूं आने वाली वीडियो की जो अपडेट है वह मिलती रहे। बाबा साईं लोग गुरु रहबर पीर फकीर, दुनिया कहती है कि परमात्मा कदों मिलता, कहती है पर जदों किसी दे दर ते जांदी है, किसी दर ते जांदी है तो दुनिया उत्थे आर्थिक भौतिक रोने या उन्हां नाल जिहड़ियां जुड़ियां हुई इच्छावां वो लै के लोग साइया गुरुआ रहबरां दे दरबार ते जांदे है, उन्हां दे दरां ते जांदे ने बाबा जी। और असल गल तां इह है बाबा जी कि इह भांडा जिहड़ा है इच्छावां दा, इह इंसान दा भांडा भरदा ही नहीं है बाबा जी, क्योंकि इह इच्छावां नाल भरिया रहिंदा। इह मुरशद गुरु लोग फरमाउंदे है साईं लोग कि जिहड़े भांडे भरे हुंदे ने इच्छावां नाल, उन्हां विच फिर कहिंदे कि परमात्मा दे नाम दा उस रब दे मुरशद दे प्रेम दा बीज जिहड़ा है वह नहीं पाया जाता। यह साईं लोग फरमाउंदे कि जिहड़े भांडे केवल इच्छावां नाल ही भरे रहिंदे है कि आ भी हो जाए वह भी हो जाए तो वह फिर बीज कहिंदे लगता नहीं है प्रेम दा नाम दा। तां साईं लोग फरमाउंदे ने कि जेकर कोई इन्हां इच्छावां नूं छड्ड के केवल प्रेम लैके उहदे दर ते जावे, केवल प्रेम लैके सिर्फ इश्क दे नाल उहदे दर ते जावे तां कहिंदे पलां विचों मिल जांदा जिस नूं इंसान थां थां लभदा फिरदा। जे अपने अंदरों वह पाक हो जाए वह भांडा खाली कर दे तां कहिंदे बैठे बैठे ही मिल जांदा। हुण उसदे मिलन नाल की होवेगा तां कहा जांदा है कि उसदे मेल नाल की हुंदा है, सब इच्छावां पूरियां हो जाणगियां बाबा जी, क्योंकि जिस दिन परमात्मा मिलता है कहिंदे ने कि सारियां इच्छावां संपूर्ण हो जांदियां, सबे इच्छा पूरियां हो जांदियां, क्योंकि जदों वह मिल जाता है तो फिर इन्हां छोटियां छोटियां चीज़ां की इच्छा नहीं रह जाती बाबा जी, फिर तो वह परम आनंद, छोटियां छोटियां इच्छावां खत्म हो जांदियां, क्योंकि वह रंग जिसनों मिल जाता है, जिसनों वह रंग मिल जाता है वह फिर होर इच्छा की करे बाबा जी। बुले शाह रंग मुरशद वाला किसी किसी को चढ़ता, बुले शाह रंग मुरशद वाला किसी किसी को चढ़ता बाबा जी। और यह भी साईं लोग फरमाते हैं कि जो भी इंसान की मंग होती है वह भी वह पूरिया करता, जरा गौर कर लो, साईं लोग फरमाते जरा गौर फरमाओ कि जो भी इंसान दुआ करता है अंदरों दिल तो वह दुआ पूरन जरूर होंगी है बाबा जी। तो यह भी फरमाते हैं कि जिसने पहला दिता है तो हूँ जो कुछ मंगते पे हैं ना वो भी देगा, वह भी देगा। इदा की कोई मंग नहीं जो बाबा जी वो पूरी ना कर सके, या जो ऐसी कोई मंग नहीं जो उस परमात्मा के घर चो पूरी ना हो सके। हाँ हूँ बंदा ही किसी होर पासे तुरै फिरे तो कह नहीं सकते है ना, उस परमात्मा के घर चो जो बाबा जी मंग पूरी ना हो सके इदा का कुछ भी नहीं, क्योंकि वो घर सारा कुछ है। मंग जायज होवे, नीत साफ होवे, यह विश्वास होवे कि जिन्हें पहला दिता है वह अगे भी जरूर देवेगा बाबा जी। पर यह भी गल साई लोग कहते कि याद रख लो कि इंसान की जिंदगी बड़ी छोटी है, इंसान की एक मंग पूरी होंगी है तो दूजी खड़ी हो जाती है, दूजी पूरी होंगी है तो तीजी शुरू हो जाती है, वह मंगा ही मंगी जाते हैं तो जिंदगी छोटी हो जाती है। और जदों इस जीवन का अंत हो गया, जदों इस जीवन का अंत हो गया तो मंगा रह गई उत्थे ही बाबा जी, तो जदों इच्छा पूर्ति ना हुई फिर कहिंदे इस जन्म की तो संत गुरु रहबर फरमाते ने कि वह अगले जन्म तक नाल जांदियां, गेड़ा गेड़ दे विच फसे रहना है इंसान तो फिर उत्थे पूरियां होणगियां, क्योंकि परमात्मा ने तो पूरियां करनियां, परमात्मा पूर्ण है, पूरे है बाबा, उन्हें पूरा ही देना, जो मंगता है इंसान मिलता।
ਉਹ ਸਾਈਂ ਲੋਕ ਫਰਮਾਉਂਦੇ ਆ ਕਿ ਇੱਛਾਵਾਂ ਦਾ ਸਿਲਸਿਲਾ ਇਨਸਾਨ ਨੂੰ ਇਸ ਚੱਕਰ 'ਚ ਪਾਉਂਦਾ ਔਰ ਪਾਉਂਦਾ ਹੀ ਚਲਾ ਜਾਂਦਾ। ਔਰ ਇਹ ਗੱਲ ਵੀ ਹੈ ਕਿ ਇੱਛਾ ਦੇ ਚੱਕਰ 'ਚ ਭਾਵੇਂ ਤੁਸੀਂ ਦੁਨਿਆਵੀ ਕਰਮ ਕਰੋ ਅਤੇ ਭਾਵੇਂ ਧਾਰਮਿਕ ਕਰਮ ਕਰੋ, ਭਾਵੇਂ ਤੁਸੀਂ ਕਹੋ ਵੀ ਮੈਂ ਕਿਸੇ ਧਾਰਮਿਕ ਸਥਾਨ 'ਤੇ ਜਾ ਰਿਹਾ ਹਾਂ, ਉਹ ਵੀ ਕਰਮ ਕਰੋ ਅਤੇ ਭਾਵੇਂ ਤੁਸੀਂ ਕੋਈ ਦੁਨਿਆਵੀ ਕਰਮ ਕਰੋ। ਹੁਣ ਇੱਥੇ ਸਾਈਂ ਲੋਕ ਕਹਿੰਦੇ ਆ ਕਿ ਕੋਈ ਗੱਲ ਨਹੀਂ, ਇਨਸਾਨ ਸੰਸਾਰ ਨੂੰ ਚਲਾਉਣ ਵਾਸਤੇ ਦੁਨਿਆਵੀ ਕਰਮ ਤਾਂ ਕਰਦਾ ਹੀ ਹੈ। ਹਰ ਮਹਾਂਪੁਰਸ਼, ਫਕੀਰ, ਗੁਰੂ, ਰਹਿਬਰ ਨੇ ਇਹ ਦੁਨਿਆਵੀ ਕਰਮ ਜਿਹੜਾ ਇਨਸਾਨ ਕਰਦਾ ਹੈ ਉਸ ਦਾ ਕਿਹਾ ਹੈ ਕਿ ਕਰਨਾ ਚਾਹੀਦਾ ਹੈ, ਕਿਉਂਕਿ ਦੁਨੀਆਂ ਦੇ ਵਿੱਚ ਮਿਹਨਤ ਕੰਮ ਤਾਂ ਕਰਨਾ ਹੀ, ਕਰਮ ਤਾਂ ਕਰਨਾ ਹੀ, ਅਤੇ ਇਸ ਕਰਕੇ ਉਹ ਨਹੀਂ ਰੋਕਿਆ ਗਿਆ। ਪਰ ਹੁਣ ਗੁਰੂ ਰਹਿਬਰ ਫਕੀਰਾਂ ਦੇ ਦਰ ਦੀ ਸੇਵਾ ਵੀ ਇਨਸਾਨ ਇੱਛਾਵਾਂ ਲਈ ਕਰਨ ਲੱਗ ਪੈਂਦਾ ਹੈ। ਦੁਨਿਆਵੀ ਕਰਮ ਤਾਂ ਆਪਾਂ ਇੱਛਾਵਾਂ ਲਈ ਕਰਦੇ ਹਾਂ ਨਾ ਕਿ ਸਾਨੂੰ ਯਾਰ ਅਸੀਂ ਆਹ ਕੁਛ ਪਾ ਲਈਏ, ਅਸੀਂ ਉਹ ਪਾ ਲਈਏ। ਪਰ ਹੁਣ ਇੱਥੇ ਫਕੀਰ ਲੋਕ ਫਰਮਾਉਂਦੇ ਕਿ ਇਹ ਕਿਸੇ ਦਰ ਜਾ ਕੇ ਉਸਦੀ ਸੇਵਾ ਵੀ ਇਨਸਾਨ ਇੱਛਾਵਾਂ ਲਈ ਹੀ ਕਰਨ ਲੱਗ ਪੈਂਦਾ, ਕਿਉਂਕਿ ਕੋਈ ਵੀ ਕਰਮ ਇਨਸਾਨ ਇਸ ਲਈ ਕਰਦਾ ਹੈ ਕਿ ਉਹਦਾ ਕੋਈ ਫਲ ਮੈਨੂੰ ਮਿਲ ਜਾਵੇ, ਕੋਈ ਰਿਜ਼ਲਟ ਮੈਨੂੰ ਮਿਲ ਜਾਵੇ। ਇਸ ਲਈ ਦੁਨੀਆ ਇਹ ਵੀ ਕਰਮ ਕਰਦੀ। ਇਸ ਲਈ ਸੰਤਾਂ ਫਕੀਰਾਂ ਨੇ ਸਮਝਾਇਆ ਕਿ ਇਹ ਰੱਬ ਕੋਈ ਖੇਡ ਨਹੀਂ ਹੈ, ਕਿਉਂਕਿ ਅਸੀਂ ਉਹਦੇ ਨਾਲ ਵੀ ਖੇਡਾਂ ਕਰਦੇ ਹਾਂ, ਸੇਵਾ ਵੀ ਉਸ ਭਾਵ ਨਾਲ ਹੈ ਕਿ ਮਿਲ ਜਾਵੇ। ਧਾਰਮਿਕ ਕਰਮ ਹੁੰਦੇ ਆ ਉਹ ਇਨਸਾਨ ਨੂੰ ਫਲ ਦੀ ਇੱਛਾ ਬਿਨਾਂ ਰੱਖੇ ਹੀ ਕਰਨੇ ਚਾਹੀਦੇ। ਉਹ ਕਹਿੰਦੇ ਰੱਬ ਨੂੰ ਖੇਡ ਸਮਝਿਆ ਹੈ ਇਹ, ਜਿਹੜੇ ਵੀ ਤੁਸੀਂ ਸੇਵਾ ਕਰਦੇ ਆ, ਕੋਈ ਵੀ ਕਰਦਾ ਹੈ ਨਾ ਇਨਸਾਨ, ਤਾਂ ਉਹ ਵੀ ਕਹਿੰਦੇ ਫਲ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਉਹ ਕਹਿੰਦੇ ਨਾ ਵੀ ਮਿਹਨਤ ਕਰ, ਫਲ ਲਾਉਣਾ ਨਾ ਲਾਉਣਾ ਉਸ ਮਾਲਕ ਦਾ ਕੰਮ ਹੈ। ਔਰ ਇਹਨਾਂ ਕਰਮਾਂ ਕਰਕੇ ਹੀ ਸੰਤਾਂ ਗੁਰੂਆਂ ਨੇ, ਰਹਿਬਰਾਂ ਨੇ, ਫਕੀਰਾਂ ਨੇ ਫਰਮਾਇਆ ਕਿ ਇਨਸਾਨ ਰੱਬ ਨਾਲ ਵੀ ਖੇਡਾਂ ਖੇਡਣ ਲੱਗ ਪਿਆ, ਖਿਡੌਣਾ ਸਮਝ ਲੈਂਦਾ। ਜਿੱਦਾਂ ਸਤਿਗੁਰੂ ਕਬੀਰ ਸਾਹਿਬ ਇਸ ਗੱਲ ਨੂੰ ਫਰਮਾਉਂਦੇ ਆ ਕਿ ਲੋਗਣ ਰਾਮ ਖਿਲੋਣਾ ਜਾਣ, ਲੋਕਾਂ ਨੇ ਤਾਂ ਖਿਡੌਣਾ ਹੀ ਸਮਝਿਆ, ਪਰ ਇਹ ਕੋਈ ਖਿਡੌਣਾ ਨਹੀਂ ਹੈ। ਉਹਦੇ ਵਿਹੜੇ ਤੱਕ ਪਹੁੰਚਣ ਲਈ ਇੱਛਾਵਾਂ ਨੂੰ ਛੱਡਣਾ ਪੈਂਦਾ, ਕਿਉਂਕਿ ਜਦੋਂ ਤੱਕ ਇਨਸਾਨ ਇਹ ਮੰਗਾਂ ਮੰਗਣ ਦੇ ਚੱਕਰਾਂ 'ਚ ਪਿਆ ਰਹਿੰਦਾ ਹੈ ਉਦੋਂ ਤੱਕ ਕਹਿੰਦੇ ਉਹਨੂੰ ਕਿਸ ਤਰ੍ਹਾਂ ਉਹ ਨਜ਼ਰ ਆਏਗਾ ਜੋ ਨਜ਼ਰ ਆਉਣਾ ਚਾਹੀਦਾ ਹੈ। ਇੱਥੋਂ ਤੱਕ ਕਿ ਕਈ ਮਹਾਂਪੁਰਸ਼ਾਂ ਨੇ ਵੀ ਇਹ ਵੀ ਫਰਮਾਇਆ ਹੈ ਕਿ ਜੇ ਕੋਈ ਜ਼ਿੰਦਗੀ 'ਚ ਪਾਪ ਵੀ ਹੋ ਗਿਆ ਨਾ ਤਾਂ ਉਹਦਾ ਪਸ਼ਚਾਤਾਪ ਵੀ ਇੱਕ ਇੱਛਾ ਹੈ, ਕਹਿੰਦੇ ਉਹਨੂੰ ਵੀ ਛੱਡ ਦਿਓ। ਕਹਿੰਦੇ ਜੇ ਕੋਈ ਪਾਪ ਹੋ ਗਿਆ ਉਹਦਾ ਪਸ਼ਚਾਤਾਪ ਵੀ ਇੱਛਾ ਹੈ, ਉਹਨੂੰ ਵੀ ਛੱਡ ਦਿਓ। ਹੁਣ ਇਹ ਨਹੀਂ ਹੈ ਕਿ ਉਹ ਅੰਦਰ ਪਛਤਾਵ, ਚੰਗੀ ਗੱਲ ਹੈ ਜਦੋਂ ਆਉਂਦਾ ਹੈ ਨਾ ਬੰਦੇ ਦੇ ਪਛਤਾਵਾ ਕਿ ਯਾਰ ਇਹ ਮੈਂ ਗਲਤ ਕਰ ਲਿਆ, ਇਹਦਾ ਮਤਲਬ ਉਹ ਰੂਹ ਅੱਛੀ ਹੈ, ਕਿਤੇ ਨਾ ਕਿਤੇ ਹੈ ਉਹ ਊਰਜਾ ਹੈ ਉਹ ਵਾਲੀ, ਇਹ ਵਾਕਈ ਆਪਣੀ ਨਜ਼ਰਾਂ 'ਚੋਂ ਗਿਰ ਕੇ ਨਜ਼ਰ ਯਾਰ ਦੀ 'ਚ ਕਬੂਲ ਹੋਣ ਵਾਲੀ ਹੈ। ਉਹ ਇਹ ਨਹੀਂ ਕਿ ਇੱਕ ਕੀਤਾ ਹੈ ਕਰਮ ਇੱਦਾਂ ਦਾ ਦੂਜਾ ਫੇਰ ਉੱਦਾਂ ਦਾ ਕਰ ਦੇਣਾ। ਕਹਿੰਦੇ ਇਹ ਵੀ ਰੱਬ 'ਤੇ ਛੱਡਦੇ ਰੋਲੇ ਗੁਣਾਹਾਂ ਦੇ, ਕਿਉਂਕਿ ਆਪਣੇ ਸਿਰ 'ਤੇ ਰੱਖ ਕੇ ਕਦੋਂ ਤੱਕ ਇਹ ਬੋਝ ਕਹਿੰਦੇ ਢੋਵੇਂ, ਕਿਉਂ? ਕਿਉਂਕਿ ਅੱਜ ਇਨਸਾਨ ਇੱਕ ਗੁਣਾਹ ਬਖਸ਼ਾਉਣ ਜਾਂਦਾ ਹੈ ਤਾਂ 10 ਨਵੇਂ ਕਰ ਲੈਂਦਾ। ਮੇਰਾ ਗੌਰ ਫਰਮਾਣਾ, ਕਹਿੰਦੇ ਇੱਕ ਗੁਣਾਹ ਬਖਸ਼ਾਉਣ ਜਾਂਦਾ ਹੈ 10 ਨਵੇਂ ਕਰ ਲੈਂਦਾ ਹੈ। ਬਾਬਾ ਜੀ, ਦਾਨ ਪੁੰਨ ਦਾ ਕਰਮ ਕਰਦਿਆਂ ਕਰਦਿਆਂ ਵੀ ਇਨਸਾਨ ਬੇਈਮਾਨੀ ਕਰ ਬੈਠਦਾ, ਝੂਠ ਬੋਲਦਾ, ਉਹਦੇ ਵਿਹੜੇ ਜਾ ਕੇ ਵੀ ਕਿਸੇ ਸੱਚੇ ਦਾ ਸੰਗ ਕਰਦਿਆਂ ਕਰਦਿਆਂ ਵੀ ਇਨਸਾਨ ਪਤਾ ਨਹੀਂ ਕਿੰਨੀ ਕੁਸੰਗਤੀ ਕਰ ਲੈਂਦਾ, ਕਿਸੰਗਤੀ ਬੈਠਦਾ, ਕਿਸੰਗਤੀ ਦੇ ਵਿੱਚ ਬੈਠ ਜਾਂਦਾ। ਕਹਿਣਾ ਕੀ ਹੈ ਕਿ ਜਿੱਥੇ ਮਰਜ਼ੀ ਚਲੇ ਜਾਓ ਬਾਬਾ ਜੀ, ਕਿਸੇ ਦਰ ਕਿਸੇ ਵੀ, ਹਰ ਤਰ੍ਹਾਂ ਦਾ ਇਨਸਾਨ ਆਉਂਦਾ, ਚੰਗਾ ਵੀ ਆਉਂਦਾ ਹੈ, ਮਾੜਾ ਵੀ ਆਉਂਦਾ ਹੈ, ਸਾਧ ਵੀ ਤੇਰੇ, ਚੋਰ ਵੀ ਤੇਰੇ, ਸਾਈਂ ਜੀ ਫਰਮਾਉਂਦੇ ਸਾਰਿਆਂ ਨੇ ਆਉਣਾ ਹੈ ਉਹਦੇ ਵਿਹੜੇ। ਹੁਣ ਤੇਰੇ ਉੱਥੇ ਜਾ ਕੇ ਵੀ ਕਹਿੰਦੇ ਕਈ ਵਾਰੀ ਚੋਰਾਂ ਨਾਲ ਸੰਗ ਹੋ ਜਾਂਦੇ, ਕੁਸੰਗਤੀ ਨਾਲ ਸੰਗ ਹੋ ਜਾਂਦੇ, ਸੱਚੇ ਦਾ ਸੰਗ ਕਰਕੇ ਵੀ ਕੁਸੰਗਤੀ 'ਚ ਬਹਿ ਜਾਂਦਾ ਹੈ ਇਨਸਾਨ, ਐਸਾ ਕਹਿੰਦੇ ਉਹਦਾ ਦਾ ਕਹਿ ਸਕਦੇ ਹਾਂ ਵੀ ਹੁਣ ਬ੍ਰੇਨ ਹੈ। ਕਹਿੰਦਾ ਭਾਵ ਕਿ ਜਿਸ ਦੇ ਅੰਦਰ ਹਜੇ ਉਹੀ ਵਿਸ਼ੇ ਵਿਕਾਰ ਹੈ ਅਤੇ ਉਹ ਕਰਮ ਆਪਣੇ ਵੱਲੋਂ ਜਾਂਦਾ ਹੈ ਕਿ ਮੈਂ ਸਹੀ ਕਰਾਂ, ਪਰ ਕਰ 10 ਮਾੜੇ ਆਉਂਦਾ ਹੈ, ਦਿਖਾਵਾ ਕਰੇਗਾ ਮੈਂ ਆਹ ਦਾਨ ਪੁੰਨ ਕਰਾਇਆ, ਮੈਂ ਇਹ ਕਰਾਇਆ, ਅਤੇ ਉਹ ਜਿਹੜਾ ਇੱਕ ਹੈ ਜਿਹਨੂੰ ਬਖਸ਼ਾਉਣ ਗਿਆ ਸੀ ਉਸੇ 'ਚ ਹੋਰ ਕਰ ਲਏ। ਹੁਣ ਇੱਥੇ ਸਾਈਂ ਲੋਕ ਫਰਮਾਉਂਦੇ ਆ ਕਿ ਉਹ ਕਿੱਦਾਂ ਬਖਸ਼ਣ ਜਾਣਗੇ, ਵੀ ਜੇ ਗੁਣਾਹ ਹੀ ਬਖਸ਼ਾਉਣੇ ਆ ਤਾਂ ਕਿੱਦਾਂ ਬਖਸ਼ੇ ਜਾਣਗੇ। ਤਾਂ ਇੱਥੇ ਵੀ ਸਾਈਂ ਲੋਕ ਫਰਮਾਉਂਦੇ ਆ ਕਿ ਜੇ ਤੂੰ ਕਵੇਂ ਕਿ ਆਹ ਮੇਰਾ ਮਾੜਾ ਕਰਮ ਹੈ, ਇਹ ਕਿਸੇ ਇਨਸਾਨ ਨੂੰ ਕਵੇਂ ਨਾ ਕਿ ਤੂੰ ਲੈ ਲਾ,
ਜੇ ਕਿਸੇ ਇਨਸਾਨ ਨੂੰ ਕਵੇ ਕਿ ਯਾਰ ਇਹ ਮੇਰਾ ਕਰਮ ਹੈ ਇਹ ਤੂੰ ਲੈ ਲੈ ਤਾਂ ਪਹਿਲੀ ਗੱਲ ਤਾਂ ਇਹ ਹੁੰਦਾ ਨਹੀਂ ਕਿ ਕਰਮ ਆਪਣੇ ਆਪਣੇ ਹੀ ਹੈ ਬਾਬਾ ਜੀ ਸਾਹਮਣੇ ਹੈ ਪਰ ਉਹ ਕਹਿੰਦੇ ਜੇ ਤੂੰ ਕਵੇ ਕਿਸੇ ਨੂੰ ਕਿ ਆ ਤੂੰ ਲੈ ਲਾ ਤਾਂ ਕਿਸੇ ਨੇ ਨਹੀਂ ਲੈਣੇ ਭਾਵੇਂ ਕਿੰਨਾ ਵੀ ਕਰੀਬੀ ਹੋਵੇ ਉਹ ਮੰਨ ਲਓ ਕਿਸੇ ਨੇ ਕੋਈ ਐਸਾ ਕਰਮ ਕੀਤਾ ਹੈ ਕਿ ਉਹਨੂੰ ਸਜ਼ਾ ਹੋਈ ਹੈ ਪੁਲਿਸ ਫੜ ਕੇ ਲੈ ਗਈ ਉਹਨੂੰ ਸਜ਼ਾ ਹੋਈ ਹੈ ਤਾਂ ਕੋਈ ਥੋੜ੍ਹੀ ਜਾਵੇਗਾ ਉਹਦੀ ਥਾਂ 'ਤੇ ਹੁਣ ਉਹ ਬਖਸ਼ਿਆ ਕਿਸ ਤਰ੍ਹਾਂ ਜਾਵੇਗਾ ਕਿ ਜੇ ਕੋਈ ਮਿਲ ਪਵੇ ਬਖਸ਼ਿਆ ਤਾਂ ਕਹਿੰਦੇ ਤੂੰ ਵੀ ਬਖਸ਼ਿਆ ਜਾ ਤੇਰਾ ਗੌਰ ਫਰਮਾਓ ਬਖਸ਼ਣਹਾਰ ਹੀ ਬਖਸ਼ੇਗਾ ਉਹ ਕਹਿੰਦੇ ਰੱਬ 'ਤੇ ਛੱਡ ਦੇ ਆਪਣਾ ਸਭ ਕੁਛ ਸਰੰਡਰ ਹੋ ਜਾ ਅਸੀਂ ਲੋਕ ਫਰਮਾਉਂਦੇ ਸਰੰਡਰ ਹੋ ਜਾ ਉਹ ਜਿਹੜਾ ਤੈਨੂੰ ਅਪਣਾਏਗਾ ਨਾ ਉਹ ਤੇਰੇ ਪਾਪ ਕਰਮ ਵੀ ਲੈ ਲਏਗਾ ਉਹ ਤੇਰੇ ਪਾਪ ਕਰਮ ਵੀ ਲੈ ਲਏਗਾ ਜਿਸ ਤਰ੍ਹਾਂ ਇੱਕ ਪੰਡਿਤ ਹੋਏ ਆ ਪੰਡਿਤ ਦਇਆ ਰਾਮ ਉਹ ਇੱਕ ਦਿਨ ਉਸ ਖੁਦਾ ਨੂੰ ਭਗਵਾਨ ਨੂੰ ਈਸ਼ਵਰ ਨੂੰ ਪਰਮਾਤਮਾ ਨੂੰ ਕਹਿਣ ਲੱਗੇ ਕਿ ਇਹ ਪ੍ਰਭੂ ਮੇਰਾ ਦਿਲ ਕਰਦਾ ਹੈ ਕਿ ਮੈਂ ਤੈਨੂੰ ਕੁਛ ਅਰਪਣ ਕਰਾਂ ਕੁਛ ਭੇਂਟ ਕਰਾਂ ਪਰ ਉਹ ਚੀਜ਼ ਭੇਂਟ ਕਰਨੀ ਹੈ ਜੋ ਮੇਰੀ ਹੈ ਉਹਦਾ ਕੀ ਫਾਇਦਾ ਕਿ ਤੇਰਾ ਹੀ ਤੈਨੂੰ ਚੜਾ ਦਵਾਂ ਇਹਦੇ ਨਾਲ ਮੈਨੂੰ ਖੁਸ਼ੀ ਨਹੀਂ ਮਿਲਣੀ ਮੈਨੂੰ ਖੁਸ਼ੀ ਤਾਂ ਮਿਲੇਗੀ ਜੇ ਮੈਂ ਕੋਈ ਆਪਣੀ ਚੀਜ਼ ਤੇਰੇ ਅੱਗੇ ਭੇਂਟ ਕਰਾਂਗਾ ਹੁਣ ਪੰਡਿਤ ਦਇਆ ਰਾਮ ਕਹਿੰਦਾ ਕਿ ਮੈਂ ਤਾਂ ਬਸ ਉਹੀ ਚੀਜ਼ ਭੇਂਟ ਕਰਨੀ ਹੈ ਜੋ ਮੇਰੀ ਹੈ ਕਿਉਂਕਿ ਹੁਣ ਮੈਂ ਤਨ ਵੀ ਨਹੀਂ ਤੈਨੂੰ ਭੇਂਟ ਕਰ ਸਕਦਾ ਤਨ ਕਹਿੰਦੇ ਨੇ ਇਨਸਾਨ ਤਨ ਆਪਣਾ ਤਨ ਵੀ ਨਹੀਂ ਭੇਂਟ ਕਰ ਸਕਦਾ ਕਿਉਂਕਿ ਇਹ ਵੀ ਤੇਰਾ ਬਣਿਆ ਹੈ ਕਿਉਂਕਿ ਇਹ ਸਭ ਤਨ ਤੇਰਾ ਹੀ ਹੈ ਜੋ ਵੀ ਸਰੀਰ 'ਚ ਚੱਲ ਰਿਹਾ ਹੈ ਬਾਬਾ ਜੀ ਇਹ ਵੀ ਤਾਂ ਉਸ ਖੁਦਾ ਦਾ ਹੈ ਪਰਮਾਤਮਾ ਦਾ ਹੈ ਇਹ ਵੀ ਤਾਂ ਆਪਣਾ ਹੈ ਨਹੀਂ ਔਰ ਮਨ ਵੀ ਨਹੀਂ ਕਰ ਸਕਦੇ ਕਿਉਂਕਿ ਇਹ ਵੀ ਪ੍ਰਭੂ ਭਗਵਾਨ ਦਾ ਦਿੱਤਾ ਹੋਇਆ ਹੈ ਉਹ ਕਹਿੰਦਾ ਵੀ ਇਹ ਵੀ ਤੇਰਾ ਦਿੱਤਾ ਹੈ ਮੇਰਾ ਨਹੀਂ ਹੈ ਹੁਣ ਤਾਂ ਕਿਉਂਕਿ ਅੰਦਰ ਬੋਡੀ ਦੇ ਅੰਦਰ ਜੋ ਕੁਛ ਹੈ ਇਹ ਸਭ ਪਰਮਾਤਮਾ ਦਾ ਜਿਹੜੀ ਦੁਨੀਆਂ 'ਚ ਰਹਿ ਰਹੇ ਉਹ ਮਾਲਕ ਦੀ ਹੈ ਅਤੇ ਜੋ ਇਹ ਚੱਲ ਰਿਹਾ ਉਹ ਵੀ ਪਰਮਾਤਮਾ ਦਾ ਹੀ ਹੈ ਮੇਰਾ ਨਹੀਂ ਹੈ ਹੁਣ ਤਨ ਵੀ ਮਾਲਕ ਦਾ ਦਿੱਤਾ ਹੈ ਮਨ ਵੀ ਖੁਦਾ ਦਾ ਦਿੱਤਾ ਹੈ ਅਤੇ ਇਹਨਾਂ ਦੀ ਤਾਕਤ ਨਾਲ ਜਿਹੜਾ ਕਮਾਇਆ ਧਨ ਹੈ ਦੌਲਤ ਹੈ ਉਹ ਵੀ ਉਹਦੀ ਹੈ ਉਹ ਵੀ ਉਹਦੀ ਹੈ ਕਿਉਂਕਿ ਸਾਰਾ ਕੁਛ ਜਦ ਉਹਨੇ ਦਿੱਤਾ ਹੈ ਦਿਮਾਗ ਨਾਲ ਬੰਦਾ ਚੱਲੇ ਤਾਂ ਉਹ ਵੀ ਤਾਂ ਉਹਦਾ ਹੀ ਦਿੱਤਾ ਹੈ ਅਤੇ ਉਹਦੇ ਨਾਲ ਹੀ ਕਮਾਇਆ ਸਭ ਕੁਛ ਤਾਂ ਹੁਣ ਆਪਣਾ ਕਿੱਦਾਂ ਹੋ ਗਿਆ ਕੁਛ ਸਾਰਾ ਕੁਛ ਹੀ ਉਹਦਾ ਹੈ ਉਹ ਕਹਿੰਦਾ ਮੈਂ ਇਹ ਵੀ ਨਹੀਂ ਭੇਂਟ ਕਰ ਸਕਦਾ ਕਿਉਂਕਿ ਜੇ ਬੰਦਾ ਕਵੇ ਕਿ ਮੈਂ ਕਮਾਇਆ ਤਾਂ ਜਿਹੜੇ ਦਿਮਾਗ ਨਾਲ ਕਮਾਇਆ ਤਨ ਨਾਲ ਕਮਾਇਆ ਮਨ ਨਾਲ ਕਮਾਇਆ ਇਹ ਵੀ ਤਾਂ ਉਹਦਾ ਹੀ ਹੈ ਸਭ ਕੁਛ ਬਾਬਾ ਜੀ ਅਤੇ ਉਹ ਧਨ ਕਿੱਦਾਂ ਇਨਸਾਨ ਦਾ ਹੋ ਸਕਦਾ ਤਾਂ ਉੱਦਾਂ ਹੀ ਹੈ ਜਿੱਦਾਂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਤੇਰਾ ਦੀਆ ਤੁਝੇ ਕਿਆ ਅਰਪੂ ਕਿ ਦਿੱਤਾ ਤਾਂ ਉਸ ਮਾਲਕ ਦਾ ਹੀ ਹੈ ਅਤੇ ਕੀ ਅਰਪਣ ਕਰ ਸਕਦਾ ਹੁਣ ਜ਼ਰਾ ਗੌਰ ਕਰੋ ਪੰਡਿਤ ਦਇਆ ਰਾਮ ਵੀ ਇਹੀ ਸੋਚ ਰਿਹਾ ਹੈ ਕਿ ਤੇਰਾ ਤੈਨੂੰ ਨਹੀਂ ਦੇਣਾ ਕੁਛ ਮੈਂ ਉਹ ਚੀਜ਼ ਦੇਣੀ ਜੋ ਮੇਰਾ ਆਪਣਾ ਹੈ ਜ਼ਰਾ ਗੌਰ ਫਰਮਾਓ ਤੁਸੀਂ ਵੀ ਸੋਚੋ ਕੈਸੀ ਚੀਜ਼ ਹੋ ਸਕਦੀ ਹੈ ਕਿਹੜੀ ਚੀਜ਼ ਹੋਏਗੀ ਉਹ ਤਾਂ ਪੰਡਿਤ ਦਇਆ ਰਾਮ ਨੇ ਪਤਾ ਕੀ ਕਿਹਾ ਉਹ ਕਹਿ ਰਹੇ ਨੇ ਕਿ ਖੁਸ਼ੀ ਮੈਨੂੰ ਤਾਂ ਹੋਵੇਗੀ ਕਿ ਜੇ ਉਹ ਭਗਵਾਨ ਮੇਰੀ ਕੋਈ ਚੀਜ਼ ਕਬੂਲ ਕਰ ਲਵੇ ਤਾਂ ਅੱਗੋਂ ਭਗਵਾਨ ਨੇ ਵੀ ਕਿਹਾ ਕਿ ਚੱਲ ਠੀਕ ਹੈ ਕਹਿੰਦੇ ਭਗਵਾਨ ਨਾਲ ਗੱਲ ਕੀਤੀ ਭਗਵਾਨ ਵੀ ਕਹਿੰਦੇ ਚੱਲ ਠੀਕ ਹੈ ਕਿ ਜੋ ਤੇਰਾ ਹੈ ਉਹੀ ਮੇਰੇ ਅੱਗੇ ਭੇਂਟ ਕਰ ਦੇ ਤਾਂ ਜ਼ਰਾ ਗੌਰ ਕਰੋ ਅੱਗੋਂ ਪੰਡਿਤ ਦਇਆ ਰਾਮ ਨੇ ਪਤਾ ਕੀ ਫਰਮਾਇਆ ਕਿ ਮੇਰੇ ਕੋਲ ਤਾਂ ਮੇਰੇ ਕੁਛ ਨਹੀਂ ਹੈ ਬਾਬਾ ਜੀ ਮੇਰੇ ਕੋਲ ਮੇਰਾ ਕੁਛ ਨਹੀਂ ਹੈ ਮੇਰੇ ਕੋਲ ਤਾਂ ਬਸ ਮੇਰੇ ਗੁਣਾਂ ਹੈ ਮੇਰੇ ਕਰਮ ਹੈ ਗਲਤੀਆਂ ਨੇ ਭੁੱਲਾਂ ਨੇ ਪਾਪ ਨੇ ਜ਼ਰਾ ਗੌਰ ਕਰੋ ਇਹੀ ਇਨਸਾਨ ਦੇ ਆਪਣੇ ਬਾਕੀ ਸਭ ਤਾਂ ਉਹਦਾ ਹੀ ਹੈ ਬਾਕੀ ਸਭ ਤਾਂ ਉਹਦਾ ਹੀ ਹੈ ਗੁਣਾਹ ਹੀ ਇਨਸਾਨ ਆਪ ਕਰਦਾ ਕਿਉਂਕਿ ਜਿਹੜਾ ਆਪ ਬਖਸ਼ਣ ਵਾਲਾ ਹੈ ਉਹ ਕਿਸੇ ਤੋਂ ਗੁਣਾਹ ਥੋੜ੍ਹੀ ਕਰਾ ਸਕਦਾ ਉਹ ਤਾਂ ਇਨਸਾਨ ਦੇ ਆਪ ਹੀ ਖੇਡੀ ਜਾਂਦਾ ਹੈ ਇੱਕ ਕਰਦਾ ਹੈ ਫਿਰ ਉਹਦੇ ਹੀ ਚੱਕਰ ਦੇ ਵਿੱਚ ਦੂਸਰਾ ਹੁੰਦਾ ਹੈ ਉਹਦੇ ਹੀ ਚੱਕਰ 'ਚ ਤੀਸਰਾ ਹੁੰਦਾ ਹੈ ਉਹਦੇ ਹੀ ਚੱਕਰ 'ਚ ਚੌਥਾ ਹੁੰਦਾ ਇੱਦਾਂ ਹੀ ਕਹਿੰਦੇ ਗੇੜੇ ਚੱਲੀ ਜਾਂਦੇ ਉਹ ਕਹਿੰਦੇ ਮੇਰੇ ਕੋਲ ਤਾਂ ਇਹੀ ਹੈ ਬਾਬਾ ਜੀ ਮੇਰਾ ਪਾਪ ਹੀ ਹੈ ਮੇਰੇ ਗੁਣਾਹ ਹੀ ਹੈ ਜੋ ਮੇਰੇ ਆਪਣੇ ਹੈ ਜੇ ਇਹ ਤੁਸੀਂ ਕਬੂਲ ਕਰ ਲਓ ਤਾਂ ਮੈਂ ਤੁਹਾਡੇ ਕਦਮਾਂ 'ਚ ਰੱਖਦੇ ਹਾਂ ਮੇਰੇ ਕੋਲ ਤਾਂ ਆਪਣਾ ਹੋਰ ਕੁਛ ਵੀ ਨਹੀਂ ਹੈ ਅਤੇ ਉਹ ਵੀ ਕਬੂਲ ਕਰਦਾ ਹੈ ਬਾਬਾ ਜੀ ਇਸੇ ਲਈ ਉਹ ਕਹਿੰਦੇ ਫਕੀਰ ਨੂੰ ਪੁੱਛਿਆ ਰੱਬ ਨੇ ਕਿ ਕੀ ਇੱਛਾ ਹੈ ਤੇਰੀ ਤਾਂ ਅੱਗੋਂ ਨਾ ਪਤਾ ਕੀ ਜਵਾਬ ਦਿੱਤਾ ਕਿ ਇਹੀ ਇੱਛਾ ਹੈ ਕਿ ਕੋਈ ਇੱਛਾ ਨਹੀਂ ਹੈ ਮੇਰੀ ਇਹੀ ਇੱਛਾ ਹੈ ਕਿ ਕੋਈ ਇੱਛਾ ਨਹੀਂ ਹੈ ਮੇਰੀ
ਤਾਂ ਸਾਈਂ ਲੋਕ ਫੁਰਮਾਉਂਦੇ ਇਸ ਗੱਲ ਨੂੰ ਸਮਝ ਜਾਊਗਾ ਨਾ ਜਿਹੜਾ, ਤਾਂ ਉਸਨੂੰ ਸਾਰੇ ਨਜ਼ਾਰੇ ਪਲਾਂ ਵਿੱਚ ਸਾਹਮਣੇ ਆ ਜਾਣਗੇ, ਪਲਾਂ ਵਿੱਚ ਸਾਹਮਣੇ ਆ ਜਾਣਗੇ। ਇਹ ਨਹੀਂ ਕਿ ਉਮਰਾਂ ਲੰਘ ਜਾਣਗੀਆਂ। ਜਿਸ ਨੂੰ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਨਾ ਉਮਰਾਂ ਤੋਂ, ਉਹ ਕਹਿੰਦੇ ਜਿੱਦਣ ਇਹ ਨਜ਼ਾਰਾ ਸਮਝ ਗਏ ਨਾ, ਇਸ ਗੱਲ ਨੂੰ ਸਮਝ ਗਏ ਕਿ ਮੇਰੀ ਇਹੀ ਇੱਛਾ ਹੈ ਕਿ ਮੇਰੀ ਕੋਈ ਇੱਛਾ ਨਹੀਂ ਹੈ, ਉੱਥੇ ਆ ਗਏ, ਸ਼ੂਨੇ ਹੋ ਜਾਣਾ। ਤਾਂ ਕਹਿੰਦੇ ਉੱਦਣ ਸਾਰੇ ਨਜ਼ਾਰੇ ਅੱਖਾਂ ਸਾਹਮਣੇ ਘੁੰਮਣਗੇ। ਸਾਈਂ ਲੋਕ ਕਹਿੰਦੇ ਕਿ ਜਦੋਂ ਰੱਬ ਮਿਲਦਾ ਹੈ ਨਾ ਤਾਂ ਇਨਸਾਨ ਦੀ ਹਰ ਇੱਛਾ ਪੂਰੀ ਹੋ ਜਾਂਦੀ ਹੈ। ਤਾਂ ਕਹਿੰਦੇ ਪਰ ਰੱਬ ਮਿਲਦਾ ਉਦੋਂ ਹੀ ਹੈ ਜਦੋਂ ਬੰਦੇ ਦੇ ਅੰਦਰ ਕੋਈ ਇੱਛਾ ਨਾ ਰਹਿ ਜਾਵੇ। ਮੇਰਾ ਗੌਰ ਫਰਮਾਣਾ ਬਾਬਾ, ਕਹਿੰਦੇ ਜਦੋਂ ਰੱਬ ਮਿਲਦਾ ਹੈ ਤਾਂ ਬੰਦੇ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ, ਸਾਰੀਆਂ, ਕੋਈ ਨਹੀਂ ਰਹਿ ਜਾਂਦੀ। ਪਰ ਕਹਿੰਦੇ ਉਹ ਮਿਲਦਾ ਉਦੋਂ ਹੀ ਹੈ ਜਦੋਂ ਬੰਦੇ ਦੇ ਅੰਦਰ ਕੋਈ ਇੱਛਾ ਨਾ ਹੋਵੇ, ਕਿਉਂਕਿ ਫਿਰ ਬੰਦੇ ਦੇ ਅੰਦਰ ਜਦੋਂ ਇੱਛਾ ਹੀ ਨਹੀਂ, ਉਹ ਤੋਂ ਕੀ ਮੰਗਣਾ ਜਿਹਨੂੰ ਸਾਰਾ ਕੁਛ ਪਤਾ ਲੱਗ ਜਾਂਦਾ। ਜਦੋਂ ਇੱਛਾ ਹੀ ਨਹੀਂ ਕਹਿੰਦੇ ਅੰਦਰ ਕੋਈ, ਤਾਂ ਉਦੋਂ ਮਿਲ ਜਾਂਦਾ ਹੈ, ਤਾਂ ਫਿਰ ਜਿਹੜੀਆਂ ਇੱਛਾਵਾਂ ਰੱਖੀ ਫਿਰਦਾ ਹੈ ਤਾਂ ਉਹਨੂੰ ਤਾਂ ਪਤਾ ਹੀ ਹੈ ਨਾ, ਉਹ ਫਿਰ ਸਾਰੀਆਂ ਇੱਛਾ ਪੂਰੀਆਂ ਕਰ ਦਿੰਦਾ, ਉਸ ਆਨੰਦ ਤੱਕ ਲੈ ਜਾਂਦਾ। ਸੋ ਇਹ ਸਾਈਂ ਲੋਕ ਫਰਮਾਉਂਦੇ ਆ। ਸਾਰਿਆਂ ਨੂੰ ਸਲਾਮ ਹੈ। ਜੇ ਕੋਈ ਗੱਲ ਸੁਣਾਉਂਦੇ ਆ, ਕੁਛ ਬੋਲੇ ਬੋਲ ਇੱਦਾਂ ਦੇ ਹੋ ਜਾਂਦੇ ਆ, ਤਾਂ ਮਾਫ਼ੀ ਦਾ ਹੱਕਦਾਰ ਆਪਣੀਆਂ ਦੁਆਵਾਂ 'ਚ ਯਾਦ ਰੱਖਿਓ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਬੜੀ ਜੀ। ਸਲਾਮ ਯਾ ਮੀਰਾ ਗੌਸੇ ਆਜ਼ਮ ਦਸਤਗੀਰ ਜੀ। ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।